ਰਹੀ ਯਾਰ ਨੂੰ ਗਾਲੀ ਨਾ ਬੋਲੇ ਤਾਰੀਫ ਨਹੀਂ ਹੁੰਦੀ ਸਲੈਪ ਹੁੰਦੀ ਹੈ। सब तो फुल सारे वधिया होवोंगे। अज आप लैके आए करन औजले का फैक्ट्स ट्रैक, क्योंकि कल मैं 295 काफ़ी बार सुन लिया सीगा, तो फिर मैं सोचा कि क्यों ना फैक्ट सुनीए करन औजले का, कि काफ़ी टाइम हो गया सुनया नहीं। मैं सुन लिया तो मैं देखा कि यार कुछ अजी गल्लां ने जिहड़ी करन औजले ने भी बहुत घेंट कीतियां ने। ठीक है, तो आ जाओ आप उन्हां बारे सुनते हैं, तो कुछ डिस्कस करते हैं, कुछ गल्लां करांगे विच नाल नाल। ठीक है, तो लैट्स स्टार्ट। ਮੈਨੂੰ ਇੱਦਾਂ ਲੱਗਦਾ ਕਿ ਪੰਜਾਬੀ ਇੰਡਸਟਰੀ ਦੀ ਵਨ ਆਫ ਦ ਫਾਈਨੈਸਟ ਵੀਡੀਓਜ਼ ਵਿੱਚੋਂ ਇੱਕ ਵੀਡੀਓ ਆ ਇਹ। ਇੱਕ ਤੋਂ ਇੱਕ ਨੇ ਰਹੇ ਜੋ ਵਿਕ ਨੇ ਪੈਸੇ ਨੇ ਪਾਤੇ ਉਹ ਯਾਰਾਂ ਚ ਫਿੱਕ ਨੇ, ਇੱਥੇ ਕਿਸੇ ਦੀ ਨਾ ਕੋਈ ਹੈ ਰਿਐਲਿਟੀ ਬੰਦੇ ਉਹ ਹੈ ਨੀ ਰਹੇ ਜੋ ਲਿਖ ਨੇ ਪੈਸੇ ਦੇ ਜ਼ੋਰਾਂ ਤੇ ਲਿਖ ਦੇ ਲਿਖ ਨੇ ਹੁਸਨ ਦੀ ਗੱਲ ਕੀ ਬੋਡੀਆਂ ਫਿੱਕ ਨੇ ਲਿਪ ਤੇ ਲੱਕ ਬਾਲ ਤੇ ਅੱਖ ਫੈਸ਼ਨ ਬਣਾ ਲਿਆ ਕੁੜੀ ਹਰ ਇੱਕ ਨੇ। ਹੁਣ ਇਹ ਗੱਲ ਦੇਖ ਲਓ ਕਿੱਡੀ ਵੱਡੀ ਗੱਲ ਹੈ। ਇੰਸਟਾਗ੍ਰਾਮ ਖੋਲ ਕੇ ਦੇਖ ਲਓ, 95% ਕੁੜੀਆਂ इस टाइम तो आही कुछ कर रही ने जो करन औजले ने दसिया। ठीक है, तो इस तो पहला कि जो लिख रहे हैं वो है ही नहीं आप। ठीक है, जिवें सिद्धू ने कहा आ कि सॉरी मान साहब ने कहा अपने वो इंटरव्यू में कि शाम को 300-400 रुपया आ जाता है, जो जी करता रिपोर्टर लिख के भेज देंगे अखबार वाले। ठीक है, मतलब उही है कि उही सब कुछ चल रहा है, बिल्कुल गल्लां कितनी रिलेट होंगे। ठीक है, बापू की हुंदा है जी देना बापू ते मदर नहीं रही, बिना अकल तो बई नकल नहीं हुंदी, दिल अगे कख बई शकल नहीं हुंदी, बड़े अमीरा तो हैप्पी ने ज्यादा जीना दे पैरां च चप्पल नहीं हुंदी, चंगी क्यों कहंदे नहीं कुड़ी ना यारी पंड के यारां च मार दे ताड़ी। आ तो बिल्कुल सही गल है कि जिवें हुण अगली लाइन आनी है कि जिहड़ी कुड़ी तो जी मिल जाए इनकार, मतलब ना हो जाए वो ही ऑटोमैटिकली वजदी माड़ी। मतलब दो गल्लां ने, दो तरीके नाल गल्लां चलदियां ने, कि जिस कुड़ी तो ना हो जाए जां जिहड़ी कुड़ी छड्ड जाए, जां तीजा कि जिहड़ी चीट कर दे। जिहड़ी चीट कर दे फिर वह तो चल बंदा फिर गुस्से च ओबवियसली बोल ही दिंदा। तो बाकी दो गल्लां दे बारी थोड़ा औखा हुंदा, क्योंकि यार दुद्ध दा तोता अजकल कोई भी नहीं हैगा, है ना। बट फिर भी परसेंटेज के हिसाब न कुड़ियों के इस टाइम हालात थोड़े ज़्यादा माड़े ने। मैं यही गल कहूँगा कि पता नहीं की चक्कर आ, बट जे कोई मुंडा सीरीयस होंदा है उन्हें कुड़ियाँ सीरीयस नहीं लैंदियाँ, बहुत औखा है। कोई 5% कुड़ियाँ सीरीयस लैंदियाँ ने, तो बाकी आप अजक खबर खबर तो सुन ही रहे हैं जो कनेडा से इंडिया च चल ही रहा। जेड़ी कुड़ी तो जी मिलदी जवाबी ओ ऑटोमेटिकली वजदी आ माड़ी, माता किथे आ जे गऊ आ माता जीने आ जम्मे आ ओनु भुलाता, मां दी नी पूजा गऊ दी हुंदी है, लोका ने यूरिन भी विकणा लाता। ते नहीं एक गल, चलो मैं एक गल कंट्रोवर्शियल टॉपिक होया थोड़ा जा, क्योंकि हुण मेरे सब्सक्राइबर्स विच हिंदूज भी हैगे ने, बट मैं एक गल दा जवाब पुछूंगा कि जिहड़े सारे कहिंदे ने कि हाँ गौ मूत्र बहुत वधिया सेहत लई, जदों रिपोर्टर्स उन्हां नूं कहिंदे ने कि आलो पीओ, तो उही मतलब पींदे क्यों नहीं फिर? एक सवाल दा मैनूं इस गल दा जवाब जरूर दिओ कि जे इन्ना वधिया तो फिर वो क्यों खुद क्यों नहीं पींदे। मैं नहीं कहिंदा कि मैं बाला सियाणा 21 सालां दा मैं न्याणा, जांदे जांदे बापू इन्ना सिखा गया हक दा खाई हो जिन्ना भी खाणा, ओ जिला नहीं ओ जिला सच्ची दसा फकर है जिमें लाइफ सेट है पैसे दा ना चक्कर है, दिलों जेड़ा निकलिया कला कला अखर है मेरी ता जी मेरे लेखा नाल बस टक्कर है, मेरी जबान जो रैप हुंदी है नाल दा डिगे क्लैप हुंदी है, यार ही यानू गाली ना बोले तारीफ नहीं हुंदी स्लैप हुंदी है, आगे तवीतां च गौड़ किथे है तूफाना मन्ने जी लौड़ किथे है, केड़े सुरा विच रब है राजी लब्बी नहीं कदे ओ गौड़ किथे है। हुण देख लो सारे कहिंदे ने कि
ਸੋਰ ਇੱਦਾਂ ਦਾ ਬਹੁਤ ਅਲੱਗ ਤਰੀਕੇ, ਹਰ ਰਿਲੀਜਨ ਵਿੱਚ ਅਲੱਗ ਚੀਜ਼ਾਂ ਨੇ। ਕੋਈ ਕਹਿੰਦਾ ਗਾਉਣਾ ਬਿਲਕੁਲ ਮਨਾ ਹੈ, ਗਾਉਣਾ ਨਹੀਂ ਹੈਗਾ, ਠੀਕ ਆ। ਹੁਣ ਗੁਰੂ ਨਾਨਕ ਦੇਵ ਜੀ ਤੋਂ, ਗੁਰੂ ਨਾਨਕ ਦੇਵ ਜੀ ਹੋਰੀ ਹੋ ਗਏ, ਠੀਕ ਹੈ, ਸਾਰੇ ਸਾਡੇ ਪੰਜ ਗੁਰੂਆਂ ਨੇ ਭਗਤਾਂ ਦੀ ਬਾਣੀ ਮਿਲ ਕੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪਾਈ ਗਈ ਹੈ, ਅਤੇ ਉਹ ਪੂਰਾ ਗੁਰੂ ਗ੍ਰੰਥ ਸਾਹਿਬ ਜੀ ਬਣਿਆ, ਅਤੇ ਉਹਨੂੰ ਇੱਕ ਸੁਰਾਂ ਦੇ ਵਿੱਚ ਡਿਵਾਈਡ ਕੀਤਾ ਗਿਆ, ਅਲੱਗ ਅਲੱਗ ਸੁਰ ਦਿੱਤੇ ਗਏ ਨੇ ਕਿ ਤੁਸੀਂ ਇਹਨੂੰ ਗਾ ਕੇ ਹੀ ਕਰਨਾ ਹੈ, ਤਾਂ ਹੀ ਕੀਰਤਨ ਹੁੰਦਾ ਹੈ, ਠੀਕ ਆ। ਹਾਂ ਅਸੀਂ ਪੜ੍ਹਦੇ ਹਾਂ, ਹੁਣ ਪੜ੍ਹਦੇ ਵੀ ਆ ਲੋਕ, ਬਟ ਕੀਰਤਨ ਦੇ ਤਰੀਕੇ ਨਾਲ ਉਹਨਾਂ ਨੇ ਸਿਖਾਇਆ। ਜਿਹੜਾ ਜਿਹੜਾ ਨਾਮ ਹੈ ਉਹ ਰਾਗ ਹੈ, ਠੀਕ ਆ। ਉਸੇ ਤਰੀਕੇ ਨਾਲ ਕਰਨ ਵਾਲੇ ਨੇ ਕਿਹਾ ਕਿ ਰੱਬ ਕਿੱਥੇ ਰਾਜੀ ਆ, ਕੌੜ ਨਹੀਂ ਮਿਲੀ ਹੈਗੀ ਅੱਜ ਤੱਕ, ਠੀਕ ਹੈ। ਕੌੜ ਮਿਲ ਚੁੱਕੀ ਹੈ ਲੋਕਾਂ ਨੂੰ, ਬਹੁਤ ਸਾਰੇ ਇਹੋ ਜਿਹੇ ਲੋਕ ਨੇ, ਬਹੁਤ ਸਾਰੇ ਇਹੋ ਜਿਹੇ ਫਕੀਰ ਨੇ ਜਿਹਨਾਂ ਨੂੰ ਕੌੜ ਮਿਲ ਚੁੱਕੀ ਹੈ, ਬਸ ਗੱਲ ਇਹ ਹੈ ਕਿ ਹਰ ਕਿਸੇ ਨੂੰ ਨਹੀਂ ਮਿਲਣੀ, ਠੀਕ ਆ। ਉਹ ਕੌੜ ਮਰਨ ਤੋਂ ਬਾਅਦ ਨਹੀਂ ਮਿਲਦੀ, ਜੰਮਣ ਤੋਂ ਪਹਿਲਾਂ ਨਹੀਂ ਮਿਲਦੀ, ਉਹ ਕੌੜ ਇਸੇ ਜ਼ਿੰਦਗੀ 'ਚ ਮਿਲਦੀ ਹੈ। ਗੱਲ ਬਸ ਇਹ ਹੈ ਕਿ ਉਹ ਅੱਖ ਖੁੱਲ੍ਹਣੀ ਚਾਹੀਦੀ ਹੈ ਬੰਦੇ ਨੂੰ, ਸੋਚਣਾ ਬੰਦੇ ਨੂੰ, ਆਪਣੇ ਪੁੱਠੇ ਕੰਮ ਸਾਰੇ ਭੇਦਭਾਵ ਛੱਡਣੇ ਪੈਣਗੇ, ਜਿਹੜਾ ਕਿ ਬਹੁਤ ਔਖਾ ਹੋਇਆ ਪਿਆ ਕਿਉਂਕਿ ਮੂੰਹ ਮਾਇਆ ਦੇ ਚੱਕਰਾਂ 'ਚ ਜਿਹੜਾ ਸਾਰੇ ਨੇ। ਜੋ ਹੀਰਾਂ ਦੇ ਵੀਰੇ ਨੀ ਵੀਰਾਂ ਦੇ ਹੁਣ ਨੀ ਮੁੱਲ ਜੀ ਪੈਂਦੇ, ਲੀਰਾਂ ਦੇ ਭੁੱਖੇ ਨੀ ਸੌਂਦੇ, ਉੱਤੇ ਅਮੀਰਾਂ ਦੇ ਰਾਜੇ ਦੀ ਗੰਨ ਹੈ, ਮੋਢੇ ਵਜ਼ੀਰਾਂ ਦੇ ਕਿਸੇ ਨੂੰ ਡਰ ਨਾ ਰਹਿ ਗਏ, ਅਖੀਰਾਂ ਦੇ ਵੈਰੀ ਕਮਾਨ ਹੀ ਬਣੇ ਆ, ਤੀਰਾਂ ਦੇ ਐਂਡ ਤੇ ਇੱਕੋ ਥਾਂ ਦੱਬੇ ਨੇ ਜਾਂਦੇ ਜੀ, ਚਾਹੇ ਕਸਾਈ ਆ ਚਾਹੇ ਕੋਈ ਪੀਰਾਂ ਦੇ ਬੇਬੇ ਤੇ ਬਾਪੂ ਤੋਂ ਬਿਨਾਂ ਮੈਂ ਕਿੱਥੇ ਤੁਸੀਂ ਆਇਆ, ਕੱਲਾ ਹੀ ਆਇਆ ਜਿੱਥੇ ਤੁਸੀਂ ਆਇਆ, ਬੜਾ ਕਮਾਇਆ ਬੜਾ ਗਵਾਇਆ, ਲੱਭ ਦਾ ਫੋਟੋ ਚ ਬੇਬੇ ਦਾ ਸਾਇਆ, ਮਾਸੀ ਪਿਆਰੀ ਪਿਆਰੀ ਨੀ ਮਾਇਆ, ਤੁਹਾਨੂੰ ਵੀ ਯਾਰੋ ਮੈਂ ਤਾਂ ਹੀ ਸਿਖਾਇਆ, ਬੇਬੇ ਤੇ ਬਾਪੂ ਨੂੰ ਟਾਈਮ ਜੀ ਦੇ ਦੋ, ਮੈਂ ਮਿਲਣਾ ਚਾਹੁੰਦਾ ਮਿਲ ਨੀ ਪਾਇਆ, ਮਿਲਣਾ ਚਾਹੁੰਦਾ ਮਿਲ ਨੀ ਪਾਇਆ, ਮਿਲਣਾ ਚਾਹੁੰਦਾ ਮਿਲ ਨੀ ਪਾਇਆ। ਹੁਣ ਆਪਾਂ ਮਾਂ ਬਾਪ ਦੀ ਗੱਲ ਕਰੀਏ। ਆਪਣੇ ਸਭ ਦੀ ਜ਼ਿੰਦਗੀ 'ਚ ਇੱਕ ਇਹੋ ਜਿਹਾ ਟਾਈਮ ਆਉਂਦਾ ਜਦੋਂ ਆਪਾਂ ਨੂੰ ਲੱਗਦਾ ਕਿ ਯਾਰ ਇਕੱਲੇ ਰਹਿਣਾ ਯਾਰ, ਮਤਲਬ ਅੱਡ ਰਹਿਣਾ ਯਾਰ, ਬਹੁਤ ਰਿਸਟ੍ਰਿਕਸ਼ਨ ਲੱਗ ਰਹੀਆਂ ਨੇ ਬਹੁਤ, ਖਾਸ ਕਰਕੇ ਕੁੜੀਆਂ ਦੀ ਜ਼ਿੰਦਗੀ 'ਚ ਤਾਂ ਇਹ ਬਹੁਤ ਹੀ ਜ਼ਿਆਦਾ ਹੁੰਦਾ। ਪਰ ਗੱਲ ਇਹ ਹੁੰਦੀ ਹੈ ਨਾ, ਕੁੜੀਆਂ ਨੂੰ ਇੱਦਾਂ ਲੱਗਦਾ ਕਿ ਮੁੰਡਿਆਂ ਨੂੰ ਖੁੱਲ੍ਹ ਜਾ ਦਿੱਤੀ ਹੋਈ ਆ, ਖੁੱਲ੍ਹ ਨਹੀਂ ਹੁੰਦੀ, ਮਤਲਬ ਕਿ ਕਿਉਂਕਿ ਇੱਕ ਚੀਜ਼ ਹੁੰਦਾ, ਇੱਕ ਫਰਕ ਹੁੰਦਾ ਇੱਕ ਚੀਜ਼ ਦਾ, ਡਾਇਮੰਡ ਅਤੇ ਕੋਪਰ ਦੇ ਵਿੱਚ ਫਰਕ ਹੁੰਦਾ। ਕੁੜੀਆਂ ਡਾਇਮੰਡ ਨੇ, ਚਾਹੇ ਦੁਨੀਆਂ ਦਾ ਕੋਈ ਗੋਨਾ ਲੱਭ ਲਓ, ਠੀਕ ਹੈ। ਗਰਲਜ਼ ਨੂੰ ਹਮੇਸ਼ਾ ਕਿਹਾ ਜਾਂਦਾ ਨਾ ਕਿ ਕੁੜੀਆਂ ਨੂੰ ਰਿਸਪੈਕਟ ਦਿਓ, ਕੁੜੀਆਂ ਦੀ ਇੱਜ਼ਤ ਜ਼ਿਆਦਾ ਉੱਚੀ ਆ ਮੁੰਡਿਆਂ ਨਾਲੋਂ, ਠੀਕ ਆ। ਇਸ ਕਰਕੇ ਥੋੜ੍ਹਾ ਕੁੜੀ ਨੂੰ ਰਿਸਟ੍ਰਿਕਸ਼ਨ ਵਿੱਚ ਰੱਖਿਆ ਜਾਂਦਾ ਹੈ, ਖਾਸ ਕਰਕੇ ਇੰਡੀਆ ਵਿੱਚ। ਮੈਨੂੰ ਕਿਤੇ ਤੱਕ ਲੱਗਦਾ ਕਿ ਉਹ ਠੀਕ ਵੀ ਆ, ਕਿਉਂਕਿ ਆਪਾਂ ਸਾਰੇ ਦੇਖ ਹੀ ਰਹੇ ਹਾਂ ਇੰਸਟਾਗ੍ਰਾਮ 'ਤੇ ਕੀ ਹਾਲ ਹੈ, ਜਦੋਂ ਦਾ ਥੋੜ੍ਹਾ ਜਿਹਾ ਫੈਮਿਨਿਜ਼ਮ ਫੈਮਿਨਿਜ਼ਮ ਚੀਕ ਕੇ ਕੁੜੀਆਂ ਖੁੱਲ੍ਹੀਆਂ ਨੇ, ਠੀਕ ਆ। ਮੈਂ ਬਹੁਤ ਸਾਰੇ ਵੀਡੀਓਜ਼ ਦੇਖਦਾ, ਬਹੁਤ ਕੁਛ ਦੇਖਦੇ ਹਾਂ, ਠੀਕ ਹੈ, ਬਹੁਤ ਕੁਝ ਐਕਸਪਲੋਰ ਕਰੀਦਾ ਹੈ ਆਪਣੀ ਅੱਖਾਂ ਅੱਗੇ, ਯੂਟਿਊਬ ਫੇਸਬੁੱਕ ਇੰਸਟਾਗ੍ਰਾਮ ਬਹੁਤ ਕੁਛ ਆਉਂਦਾ ਆ। ਓਵਰਆਲ ਗੱਲਾਂ 'ਤੇ ਮੇਰਾ ਇਹ ਸੋਚਣਾ ਹੈ ਕਿ ਸ਼ਾਇਦ ਫੀਮੇਲ ਆਪਣੇ ਆਪ ਨੂੰ ਉਨਾ ਡਿਵੈਲਪ ਹੀ ਨਹੀਂ ਕਰ ਸਕੀ ਕਿ ਉਹ ਮਤਲਬ ਕਿ ਆਪਣੀ ਜਿਹੜੀ ਜੋ ਹੁਣ ਖੋਲ੍ਹਤਾ ਉਹਨੂੰ ਕਿ ਹਾਂ ਕਿ ਤੂੰ ਕਰ ਸਕਦੇ ਜੋ ਤੇਰਾ ਜਿਹਾ ਤੇਰਾ ਪਿੰਜਰਾ ਖੋਲ੍ਹਤਾ, ਚਲੋ ਕਿ ਤੂੰ ਹੁਣ ਕੀ ਕਰਨਾ। ਬਹੁਤ ਸਾਰੀਆਂ ਕੁੜੀਆਂ ਗਲਤ ਕੰਮਾਂ 'ਚ ਪੈ ਰਹੀਆਂ ਨੇ, ਠੀਕ ਹੈ, ਨਸ਼ੇ ਕਰ ਰਹੀਆਂ ਨੇ, ਘੁੰਮ ਫਿਰ ਰਹੀਆਂ, ਗਾਹ ਪਾ ਰਹੀਆਂ, ਠੀਕ ਹੈ। ਹਾਂ ਉਹ ਮੁੰਡੇ ਵੀ ਕਰਦੇ, ਮੈਂ ਮੰਨਦਾ, ਮੈਂ ਬਿਲਕੁਲ ਮੰਨਦਾ ਕਿ ਮੁੰਡੇ ਵੀ ਕਰਦੇ, ਇਕੁਅਲ ਪ੍ਰੋਬਲਮਸ ਨੇ, ਬਟ ਪ੍ਰੋਬਲਮ ਇਹ ਆ ਕਿ ਜੇ ਕੁੜੀਆਂ ਠੀਕ ਰਹਿਣਗੀਆਂ ਨਾ ਤਾਂ ਮੁੰਡੇ ਆਟੋਮੈਟਿਕਲੀ ਠੀਕ ਹੋ ਜਾਣਗੇ, ਜੇ ਮੁੰਡੇ ਠੀਕ ਰਹਿਣਗੇ ਤਾਂ ਕੁੜੀਆਂ ਵੀ ਆਟੋਮੈਟਿਕਲੀ ਠੀਕ ਹੋ ਜਾਣਗੀਆਂ, ਤਾੜੀ ਦੋਨੋਂ ਹੱਥ ਨਾਲ ਵੱਜਣੀ ਹੈ, ਠੀਕ ਆ। ਮਸਲੇ ਬਹੁਤ ਡੂੰਘੇ ਨੇ, ਬਹੁਤ ਡੀਪ ਗੱਲਾਂ ਜਾਂਦੀਆਂ ਨੇ, ਠੀਕ ਆ। ਇਹਦੇ ਵਾਸਤੇ ਨਾ ਆਪਾਂ ਕਿਸੇ ਦਿਨ, ਮੈਂ ਸੋਚ ਰਿਹਾ ਕਿ ਲਾਈਵ ਬੈਠਾ ਕੇ ਕਿਸੇ ਦਿਨ ਗੱਲਾਂ ਮਾਰਾਂਗੇ ਚੰਗੇ ਤਰੀਕੇ ਨਾਲ ਬਹਿ ਕੇ, ਅਤੇ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਲਾਈਵ ਹੋਵਾਂ ਕਿਸੇ ਦਿਨ ਯੂਟਿਊਬ 'ਤੇ, ਤਾਂ ਜ਼ਰੂਰ ਦੱਸਿਓ। ਜੇ ਤੁਸੀਂ ਚਾਹੁੰਦੇ ਇੰਸਟਾਗ੍ਰਾਮ 'ਤੇ ਹੋਵਾਂ ਤਾਂ ਇੰਸਟਾਗ੍ਰਾਮ ਤੁਸੀਂ ਮੇਰਾ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਵਿੱਚ ਲਿਖਿਆ ਹੋਇਆ, ਠੀਕ ਆ। ਅਤੇ ਬਾਕੀ ਯਾਰ ਗੱਲਾਂ ਬਹੁਤ ਡੀਪ ਨੇ, ਜੇ ਤੁਸੀਂ ਚਾਹੋ ਨਾ। ਦੁਨੀਆਂ ਕਹਿੰਦੀ ਹੈ ਕਰਨ ਔਜਲਾ ਕੁੜੀਆਂ ਨੂੰ ਭੰਡਦਾ, ਭੰਡਦਾ ਨਹੀਂ ਹੈਗਾ। ਗੱਲ ਕੀ ਹੈ, ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਝਾਂਜਰ ਗਾਣੇ 'ਤੇ ਨੱਚਦੀਆਂ ਨੇ, ਠੀਕ ਆ। ਗੱਲ ਕੀ ਹੈ, ਹਰ ਕੁੜੀ ਇੱਕੋ ਜਿਹੀ ਨਹੀਂ, ਕੋਈ ਇੱਕ ਕੁੜੀ ਦੀ ਸਟੋਰੀ ਚੱਕ ਕੇ ਉਹ ਗਾਣਾ ਬਣਿਆ, ਠੀਕ ਹੈ। ਕਰਨ ਔਜਲਾ ਨੇ ਆਪਣੇ ਇੰਟਰਵਿਊ 'ਚ ਦੱਸਿਆ ਸੀਗਾ ਕਿ ਮੈਂ ਆਪਣੇ ਅੱਖਾਂ 'ਤੇ ਜੋ ਦੇਖਦਾ ਮੈਂ ਉਹੀ ਲਿਖਦਾ, ਉਹ ਕਿਸੇ ਮੇਰੇ ਯਾਰ ਦੋਸਤ ਨਾਲ ਹੋਇਆ ਜਾਂ ਝਾਂਜਰ ਗਾਣੇ ਵਾਲੀ ਸੀਨ 'ਤੇ ਮੈਂ ਤਾਂ ਲਿਖਿਆ ਸੀਗਾ। ਉਹੀ ਚੀਜ਼ ਹੈ ਕਿ ਇੱਦਾਂ ਬਹੁਤ ਕੁਛ ਹੁੰਦਾ ਆ, ਹਰ ਹਰ ਬੰਦੇ ਦੀ ਲਾਈਫ 'ਚ ਡਿਫਰੈਂਟ ਐਕਸਪੀਰੀਅੰਸਿਸ ਨੇ। ਮੁੰਡੇ ਵੀ ਬਹੁਤ ਫੁੱਦੂ ਨੇ, ਬਹੁਤ ਹਰਕਤਾਂ ਕਰਦੇ ਨੇ, ਠੀਕ ਆ। ਕੁੜੀਆਂ ਵੀ ਘੱਟ ਨਹੀਂ ਕਿਸੇ ਨਾਲੋਂ, ਸਾਰੇ ਮਤਲਬ ਇੱਕੋ ਲਹਿਣੇ ਲੱਥੇ ਹੋਏ ਨੇ, ਨਾ ਮੈਂ ਸਾਹਬ ਹਾਂ ਨਾ ਤੁਸੀਂ ਸਾਹਬ, ਆਪਣੇ 'ਚੋਂ ਕੋਈ ਚੰਗਾ ਨਹੀਂ ਹੈਗਾ, ਸਭ ਨੇ ਕੋਈ ਨਾ ਕੋਈ ਕਰਤੂਤ ਆਪਣੀ ਜ਼ਿੰਦਗੀ 'ਚ ਕੀਤੀ ਹੁੰਦੀ ਹੈ ਪੁੱਠੀ ਸਿੱਧੀ।
ਆਸ਼ਕੀ ਨੂੰ ਛੱਡੋ, ਸਭ ਕੁਛ ਛੱਡੋ, ਆਪਣੀ ਜ਼ਿੰਦਗੀ ਬਣਾ ਲਓ। ਗੱਲ ਕੀ ਹੈ, ਐਂਡ ਪੁਆਇੰਟ 'ਤੇ ਮੈਂ ਕਈ ਵਾਰ ਘਰਦਿਆਂ ਨਾਲ ਬੈਠਾ ਗੱਲ ਕਰਦਾ ਹੁੰਦਾ ਕਿ ਯਾਰ ਕੀ ਚੱਕਰ ਆ ਯਾਰ, ਮੈਂਟਲੀ ਸਟ੍ਰੈਸ, ਮਤਲਬ ਮਤਲਬ ਬੰਦਾ ਸਾਰਾ ਕੁਛ ਯਾਰ ਦੋਸਤਾਂ ਨੇ ਬਹਿ ਗੱਲ ਕਰਦੀ ਹੈ ਕਿ ਆਸ਼ਕੀ ਉਸ਼ਕੀ ਯਾਰ, ਮੈਂਟਲੀ ਸਟ੍ਰੈਸ ਹੈ ਸਾਰਾ ਕੁਛ, ਕਿ ਇਹ ਛੱਡ ਦੇਣੀ ਚਾਹੀਦੀ ਹੈ। ਗੱਲ ਕੀ ਹੁੰਦੀ ਹੈ, ਐਂਡ 'ਚ ਕੀ ਆ, ਵਿਆਹ ਹੀ ਕਰਾਉਣਾ ਨਾ। ਵਿਆਹ ਤੋਂ ਬਾਅਦ ਕਿਹੜਾ ਪੰਗੇ ਮੁੱਕ ਜਾਣੇ ਆ, ਠੀਕ ਆ, ਪੰਗੇ ਤਾਂ ਵਿਆਹ ਤੋਂ ਬਾਅਦ ਸ਼ੁਰੂ ਹੋਣੇ ਆ। ਉਸ ਤੋਂ ਪਹਿਲਾਂ ਤਾਂ ਜ਼ਿੰਦਗੀ ਬਹੁਤ ਵਧੀਆ, ਬੰਦਾ ਸਿੰਗਲ ਬੈਠਾ, ਐਸ਼ ਕਰ ਰਿਹਾ, ਉਸ ਤੋਂ ਬਾਅਦ ਤਾਂ ਸਾਰੇ ਪੰਗੇ ਸ਼ੁਰੂ ਹੁੰਦੇ ਆ। ਸੋ ਗੱਲ ਇਹ ਹੈ ਕਿ ਜਦੋਂ ਤੱਕ ਐਸ਼ ਕਰ ਸਕਦੇ ਹੋ ਉਹਨੂੰ ਕਰ ਲਓ। ਐਸ਼ ਇਨ ਦਾ ਸੈਂਸ ਕਿ ਪੁੱਠੇ ਐਸ਼ ਨਹੀਂ, ਨਸ਼ੇ ਪੱਤੇ ਜਾਂ ਕੁਛ ਨਹੀਂ, ਬਟ ਚਿਲ ਚਿਲ ਕਰੋ, ਠੀਕ ਆ, ਫਕਰਾ ਵਾਂਗੂ ਜ਼ਿੰਦਗੀ ਜਿਉ। ਹਾਂ, ਕੁੜੀਆਂ ਨਾਲ ਵੀ ਯਾਰੀ ਦੋਸਤੀ ਰੱਖੋ, ਕੁੜੀਆਂ ਵੀ ਮੁੰਡਿਆਂ ਨਾਲ ਯਾਰੀ ਦੋਸਤੀ ਰੱਖੋ, ਫਰੈਂਡ ਰਹੋ ਵਧੀਆ, ਠੀਕ ਆ। ਜੇ ਤੁਹਾਨੂੰ ਲੱਗਦਾ, ਵਾਕਈ ਤੁਹਾਨੂੰ ਲੱਗਦਾ ਕਿ ਕੋਈ ਬੰਦਾ ਤੁਹਾਡੇ ਲਈ ਸਹੀ ਹੈ, ਤਾਂ ਕਰੋ। ਸਿਰਫ ਇਸ ਕਰਕੇ ਨਾ ਰਿਲੇਸ਼ਨ 'ਚ ਜਾਂਦੇ ਰਹੋ ਜਾਂ ਘੁੰਮਦੇ ਫਿਰਦੇ ਰਹੋ ਇਕੱਠੇ, ਕਿ ਯਾਰ ਇਟਸ ਅ ਸੋਸਾਇਟੀ, ਮਤਲਬ ਕਿ ਸਾਨੂੰ ਟੌਰ ਬਣਦੀ ਆ ਕਿ ਹਾਂ ਮੇਰਾ ਬੋਏਫ੍ਰੈਂਡ ਹੈਗਾ, ਮੇਰਾ ਬੋਏਫ੍ਰੈਂਡ ਕੋਲ ਵੱਡੀ ਗੱਡੀ ਆ। ਕਈ ਵਾਰ ਇੱਦਾਂ ਹੁੰਦਾ ਹੈ ਕਿ ਅੱਜ ਜਿਹਦੇ ਕੋਲ ਵੱਡੀ ਗੱਡੀ ਹੈ ਨਾ, ਉਹਦੇ ਪਿਓ ਨੇ ਦਿੱਤੀ ਆ, ਜ਼ਮੀਨ ਵਿਕੀ ਹੋਊਗੀ, ਉਹਦਾ ਪਿਓ ਬਹੁਤ ਤਗੜਾ ਪੈਸੇ ਵਾਲਾ ਹੋਊਗਾ, ਉਹਦੇ ਪਿਓ ਨੇ ਦਿੱਤੀ ਹੈ, ਪਰ ਮੁੰਡਾ ਸਿਰ ਦਾ ਨਖਿੱਧ ਹੁੰਦਾ। ਪਰ ਕਈ ਵਾਰ ਐਸੇ ਹੁੰਦੇ ਕਿ ਕਈ ਥੋੜ੍ਹੇ ਪਿਓ ਵਿਚਾਰੇ ਤੰਗ ਹੁੰਦੇ ਨੇ, ਠੀਕ ਹੈ, ਇੰਨਾ ਪੈਸਾ ਨਹੀਂ ਹੁੰਦਾ, ਮੁੰਡਾ ਵਿਚਾਰਾ ਅੱਜ ਤਾਂ ਸਕੂਟਰ 'ਤੇ ਹੁੰਦਾ ਜਾਂ ਐਕਟਿਵਾ ਹੁੰਦਾ ਜਾਂ ਫਿਰ ਕੁਛ ਵੀ ਨਹੀਂ ਹੁੰਦਾ ਉਹਦੇ ਕੋਲ, ਬਟ ਆਉਣ ਵਾਲੇ 10 ਸਾਲ ਦੇ ਅੰਦਰ ਅੰਦਰ ਹੋ ਸਕਦਾ ਉਹਦੇ ਕੋਲ ਮਰਸਡੀਜ਼ ਖੜੀ ਹੋਵੇ, ਅਤੇ ਜਿਹੜਾ ਬਹੁਤ ਸਾਰਾ ਤਗੜਾ ਹੋਵੇ ਉਹ ਨਸ਼ੇ ਵਾਲੇ ਸੈਂਟਰ 'ਚ ਪਿਆ ਹੋਵੇ, ਹੈ ਨਾ। ਸੋ ਥੋੜ੍ਹਾ ਸੋਚ ਕੇ, ਅਤੇ ਹਮੇਸ਼ਾ ਮੁੰਡੇ ਵੀ ਸੂਰਤ ਘੱਟ ਦੇਖਿਆ ਕਰੋ ਵੀਰੇ, ਸ਼ਕਲਾਂ ਢੱਲ ਜਾਣੀਆਂ 35-40 ਸਾਲ ਤੋਂ ਬਾਅਦ ਇੱਕੋ ਜਿਹੀਆਂ ਹੋ ਜਾਂਦੀਆਂ ਸਾਰੀਆਂ, ਠੀਕ ਆ। ਅਤੇ ਸਤਿ ਸ਼੍ਰੀ ਅਕਾਲ।